ਸਬਸਕ੍ਰਾਈਬ ਕਰੋ ਲਿਵਿੰਗ ਪੰਜਾਬ ਨਿਊਜ਼ ਚੈਨਲ ਨੂੰ ਅਤੇ ਨਾਲ ਹੀ ਬੈੱਲ ਆਈਕਨ ਨੂੰ ਦਬਾਓ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ। ਕ੍ਰਿਸ਼ਨਾ ਯੂਥ ਕਲੱਬ ਦੀਨਾਨਗਰ ਵੱਲੋਂ ਨੌਵਾਂ ਵਿਸ਼ਾਲ ਜਾਗਰਣ ਮੇਲਾ ਮਈਆ ਦਾ ਬੜੀ ਧੂਮਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਮਾਤਾ ਦੇ ਭਗਤਾਂ ਨੇ ਮਾਤਾ ਦਾ ਗੁਣਗਾਨ ਕੀਤਾ। ਦੀਨਾਨਗਰ ਵਿੱਚ ਕ੍ਰਿਸ਼ਨਾ ਯੂਥ ਕਲੱਬ ਦੀਨਾਨਗਰ ਵੱਲੋਂ ਮੇਲਾ ਮਈਆ ਦਾ ਨੌਵਾਂ ਵਿਸ਼ਾਲ ਜਾਗਰਣ ਹਰ ਸਾਲ ਦੀ ਤਰ੍ਹਾਂ 5 ਨੰਬਰ ਬਿਜਲੀ ਘਰ ਦੀ ਗਰਾਊਂਡ 'ਚ ਕਲੱਬ ਦੇ ਪ੍ਰਧਾਨ ਨਰਿੰਦਰ ਸ਼ਰਮਾ, ਸੰਦੀਪ ਠਾਕੁਰ ਅਤੇ ਡਿੰਪਲ ਖਜੂਰੀਆ ਦੀ ਅਗਵਾਈ ਵਿੱਚ ਬੜੀ ਹੀ ਸ਼ਰਧਾ ਪੂਰਵਕ ਕਰਵਾਇਆ ਗਿਆ, ਜਿਸ ਵਿੱਚ ਸਭ ਤੋਂ ਪਹਿਲਾਂ ਯੀਸ਼ੂ ਮਹਾਦੇਵ ਦਿੱਲੀ ਵਾਲਿਆਂ ਦੀ ਸਮੁੱਚੀ ਟੀਮ ਨੇ ਆਪਣੇ ਵੱਲੋਂ ਕੀਤੀਆਂ ਗਈਆਂ ਆਈਟਮਾਂ ਰਾਹੀਂ ਮਾਤਾ ਦੇ ਭਗਤਾਂ ਨੂੰ ਨਿਹਾਲ ਕੀਤਾ। ਉਸ ਤੋਂ ਬਾਅਦ ਜਦੋਂ ਹੀ ਇੰਟਰਨੈਸ਼ਨਲ ਕਲਾਕਾਰ ਲਖਵਿੰਦਰ ਵਡਾਲੀ ਸਟੇਜ 'ਤੇ ਪਹੁੰਚੇ ਤਾਂ ਗਰਾਊਂਡ ਵਿੱਚ ਠਾਠਾਂ ਮਾਰਦੇ ਹਜੂਮ ਨੇ ਆਪਣੇ ਪਸੰਦੀਦਾ ਕਲਾਕਾਰ ਦਾ ਤਾਲੀਆਂ ਮਾਰ ਕੇ ਜ਼ੋਰਦਾਰ ਸਵਾਗਤ ਕੀਤਾ। ਇਸ ਮੌਕੇ ਸੁਪਰ ਸਟਾਰ ਕਲਾਕਾਰ ਲਖਵਿੰਦਰ ਵਡਾਲੀ ਨੇ ਆਪਣੀਆਂ ਭੇਟਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਜਾਗਰਣ ਵਿੱਚ ਪੁਲਿਸ ਵੱਲੋਂ ਬੜੇ ਹੀ ਪੁਖਤਾ ਪ੍ਰਬੰਧ ਕੀਤੇ ਗਏ ਸਨ। ਕਲੱਬ ਵੱਲੋਂ ਆਏ ਹੋਏ ਸਾਰੇ ਕਲਾਕਾਰਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਲੱਬ ਦੇ ਪ੍ਰਧਾਨ ਨਰਿੰਦਰ ਸ਼ਰਮਾ, ਸੰਦੀਪ ਠਾਕੁਰ ਅਤੇ ਡਿੰਪਲ ਖਜੂਰੀਆ ਨੇ ਕਿਹਾ ਕਿ ਕ੍ਰਿਸ਼ਨਾ ਯੂਥ ਕਲੱਬ ਵੱਲੋਂ ਇਸ ਵਾਰ ਨੌਵਾਂ ਵਿਸ਼ਾਲ ਜਾਗਰਣ ਕਰਵਾਇਆ ਗਿਆ ਹੈ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਮਾਤਾ ਦੇ ਭਗਤਾਂ ਨੇ ਭਾਗ ਲਿਆ ਹੈ। ਉਹਨਾਂ ਜਾਗਰਣ ਵਿੱਚ ਸਹਿਯੋਗ ਕਰਨ ਵਾਲਿਆਂ ਦਾ ਧੰਨਵਾਦ ਵੀ ਕੀਤਾ। ਬੈਂਕ ਮੈਨੇਜਰ ਦਸੂਆ ਐਂਡ ਕਾਨੋਵਾਨ, ਇਹ ਮੈਨੇਜਰ ਸਾਹਿਬ ਨੇ ਸਾਨੂੰ ਹਰੇਕ ਜਾਗਰਣ ਦੇ ਲਈ 51,000 ਰੁਪਇਆ ਹਰ ਸਾਲ ਦਿੰਦੇ ਰਹੇ ਹੈ। ਇਸ ਸਾਲ ਵੀ ਇਹਨਾਂ ਨੇ 51,000 ਰੁਪਇਆ ਜਾਗਰਣ ਦੇ ਲਈ ਦਿੱਤਾ ਸੀ। ਅੱਜ ਇਸ ਫਿਰ ਮੌਕੇ ਦੇ ਉੱਤੇ 51,000 ਦਾ ਅਸੀਂ ਇਹਨਾਂ ਦੇ ਅਤੀ ਧੰਨਵਾਦੀ ਹਾਂ। ਇਹ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਨੇ, ਪਰ ਸਾਡੇ ਇਸ ਕਲ ਜਾਗਰਣ ਨੂੰ ਕਾਮਯਾਬ ਕਰਨ ਦੇ ਵਿੱਚ
ਵੀ ਮੰਚ ਦੇ ਅੱਗੇ ਸੈਲਫੀ ਲੈਣ ਲਈ ਜਾਏ। ਤੁਸੀਂ ਕੁਮਾਰ ਇਹਨਾਂ ਨਾਲ ਸਟਾਰ ਸਟੂਡੀਓ ਨਾਲ ਸੰਪਰਕ ਕਰ ਸਕਦੇ ਹੋ, ਉਹਨਾਂ ਤੋਂ ਸੀ ਡੀ ਜਿਹੜੀ ਆ ਉਹ ਕਲੈਕਟ ਕਰ ਸਕਦੇ ਹੋ। ਪਰ ਮਾਂ ਬਜਾਉਂਦੇ ਨਾਲੇ ਤਾੜੀਆਂ, ਬਜਾਉਂਦੇ ਨਾਲੇ ਤਾੜੀਆਂ।
ਨੂੰ ਯਾਰ ਤੋਂ ਲਿਖਣਾ ਪੈਂਦਾ। ਯਾਰ ਕੌਣ ਹੈ? ਈਸ਼ਵਰ, ਵਾਹਿਗੁਰੂ, ਅੱਲਾਹ ਤਾਲਾ। ਅਸੀਂ ਕ੍ਰਿਸ਼ਨਾ ਯੂਥ ਕਲੱਬ ਦੀਨਾਨਗਰ ਦੀ ਤਰਫੋਂ ਨੌਵਾਂ ਵਿਸ਼ਾਲ ਭਗਵਤੀ ਜਾਗਰਣ 5 ਨੰਬਰ ਬਿਜਲੀ ਘਰ ਗਰਾਊਂਡ ਦੀਨਾਨਗਰ ਵਿਖੇ ਕਰਵਾਇਆ, ਜਿਹਦੇ ਵਿੱਚ ਅੰਤਰਰਾਸ਼ਟਰੀ ਗਾਇਕ ਮਾਸਟਰ ਲਖਵਿੰਦਰ ਬਡਾਲੀ ਜੀ ਅੱਜ ਸਾਡੇ ਵਿੱਚ ਪਹੁੰਚੇ ਸੀ, ਜਿਹਦੇ ਵਿੱਚ ਬਹੁਤ ਸਾਰੀ ਦੁਨੀਆ ਅੱਜ ਇੱਥੇ ਜਿਹੜੇ ਆ ਉਹਨਾਂ ਨੇ ਪਿਛਲੇ ਸਾਰੇ ਜਾਗਰਣਾਂ ਦਾ ਰਿਕਾਰਡ ਤੋੜ ਦਿੱਤਾ। ਉਹਨਾਂ ਦੇ ਨਾਲ ਨਾਲ ਇਸ਼ੂ ਮਹਾਦੇਵ ਮੁੰਬਈ ਤੋਂ ਜਿਹੜੇ ਆਈਟਮਾਂ ਲਈ ਸਾਡੇ ਕੋਲ ਆਏ ਸੀ, ਉਹਨਾਂ ਨੇ ਆਪਣੀਆਂ ਆਈਟਮਾਂ ਦੇ ਨਾਲ ਦੀਨਾਨਗਰ ਸ਼ਹਿਰ ਦੇ ਸਮੁੱਚੇ ਭਗਤਾਂ ਨੂੰ ਮੰਤਰ ਮੁਗਧ ਕੀਤਾ। ਅਤੇ ਜਿਨ੍ਹਾਂ ਵੀ ਵਿਅਕਤੀਆਂ ਨੇ ਸਾਨੂੰ ਇਸ ਜਾਗਰਣ ਦੇ ਲਈ ਤਨ, ਮਨ ਅਤੇ ਧਨ ਤਿੰਨ ਤਰ੍ਹਾਂ ਦਾ ਸਹਿਯੋਗ ਕੀਤਾ, ਉਹਨਾਂ ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਅਤੇ ਮਾਤਾ ਰਾਣੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਇੰਨਾ ਬਲ ਬਖਸ਼ੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਸੀਂ ਅਗਲੇ ਸਾਲ ਫਿਰ ਜਾਗਰਣ ਕਰਨ ਜਾਈਏ ਤਾਂ ਇਹ ਫਿਰ ਇਸੇ ਤਰ੍ਹਾਂ ਆਪਣਾ ਪਿਆਰ ਸਾਨੂੰ ਦਿੰਦੇ ਰਹਿਣ, ਤਾਂ ਕਿ ਅਸੀਂ ਇਸੇ ਤਰ੍ਹਾਂ ਦਾ ਪ੍ਰੋਗਰਾਮ ਹਰ ਸਾਲ ਮਾਤਾ ਰਾਣੀ ਦੀ ਕਿਰਪਾ ਨਾਲ ਦੀਨਾਨਗਰ ਸ਼ਹਿਰ ਨਿਵਾਸੀਆਂ ਨੂੰ ਦਿਖਾਉਂਦੇ ਰਹੀਏ। ਧੰਨਵਾਦ। ਮੈਂ ਆਪਣੀ ਤਰਫੋਂ, ਆਪਣੀ ਕਲੱਬ ਦੀ ਤਰਫੋਂ ਸਮੂਹ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਇਸ ਜਾਗਰਣ ਦੀ ਰੌਣਕ ਨੂੰ ਵਧਾਇਆ। ਮੈਂ ਉਹਨਾਂ ਸੱਜਣਾਂ ਦਾ ਵੀ ਧੰਨਵਾਦ ਕਰਨਾ ਜਿਨ੍ਹਾਂ ਨੇ ਹਰ ਤਰ੍ਹਾਂ ਸਾਡੀ ਮਦਦ ਕੀਤੀ ਇਹ ਜਾਗਰਣ ਨੂੰ ਸਫਲ ਕਰਨ 'ਚ। ਜੈ ਮਾਤਾ ਦੀ। ਮੇਲਾ ਮਈਆ ਦਾ ਨੌਵਾਂ ਵਿਸ਼ਾਲ ਜਾਗਰਣ 19 ਮਈ 2018 ਬਹੁਤ ਹੀ ਮਾਤਾ ਰਾਣੀ ਦੀ ਕਿਰਪਾ ਨਾਲ ਸੰਪੂਰਨ ਰਿਹਾ। ਮਾਤਾ ਰਾਣੀ ਸਾਰਿਆਂ ਨੂੰ ਅਸ਼ੀਰਵਾਦ ਬਖਸ਼ੇ ਜਿਨ੍ਹਾਂ ਨੇ ਸਾਡੀ ਧਨ ਨਾਲ ਮਿਹਨਤ ਕੀਤੀ, ਮਦਦ ਕੀਤੀ ਹੈ, ਕਿਸੇ ਨੇ ਸ਼੍ਰੀ ਕਿਸੇ ਨੇ ਮਾਨਣਾ ਕੀਤੀ ਹੈ, ਉਹਨਾਂ ਸਾਰਿਆਂ ਨੂੰ ਮਾਤਾ ਰਾਣੀ ਦੱਬ ਕੇ ਪੈਸੇ ਦੇਵੇ। ਜੈ ਮਈ। ਮੈਨੇ ਯਹਾਂ ਪਰ ਪਾਰਟੀਸਿਪੇਟ ਕੀਆ ਹੈ ਕ੍ਰਿਸ਼ਨ ਔਰ ਸ਼ਿਵ ਜੀ ਕੀ ਝਾਂਕੀ, ਜਿਸ ਮੇ ਮੇਰੇ ਸਾਥ ਮੁਝੇ ਮਿਲਾ ਕੇ 22 ਲੋਕ ਹਮ ਆਏ ਹੈ ਦਿੱਲੀ ਸੇ, ਔਰ ਕੁਛ ਲੋਕ ਬਾਈ ਟ੍ਰੇਨ ਆਏ ਹੈ, ਔਰ ਮੈਂ ਆਪਣੀ ਸਕੋਰਪੀਓ ਸੇ ਆਇਆ ਹੂੰ, ਔਰ ਬਹੁਤ ਮਜ਼ਾ ਆਇਆ, ਬਹੁਤ ਆਨੰਦ ਆਇਆ। ਸ਼ਿਵ ਕਾ ਜੋ ਸਰੂਪ ਥਾ ਬਹੁਤ ਹੀ ਰੋਬੀਲਾ ਔਰ ਪ੍ਰਸੰਨ ਕਰ ਦੇਣੇ ਵਾਲਾ ਪਬਲਿਕ ਕੋ ਲਗਾ, ਜੈਸਾ ਮੁਝੇ ਵੀ ਅੱਛਾ ਲਗਾ ਕਿ ਉਨਕੋ ਅੱਛਾ ਲੱਗਣਾ ਮੇਰੀ ਜ਼ਿੰਦਗੀ ਹੈ। ਕਲਾਕਾਰ ਇੱਕ ਹੀਰਾ ਹੈ ਔਰ ਆਪ ਉਨਕੇ ਜੌਹਰੀ, ਅਗਰ ਆਪ ਉਨਕੀ ਕਦਰ ਜਾਣੇਗੇ ਤਾਂ ਖੁਸ਼ ਹੋਕਰ ਆਪਣੀ ਜ਼ਿੰਦਗੀ ਕੋ ਵਿਅਤੀਤ ਕਰੇਂਗੇ, ਪ੍ਰਤੀਤ ਕਰੇਂਗੇ, ਔਰ ਇਹੀ ਮੇਰੀ ਜ਼ਿੰਦਗੀ ਹੈ, ਇਹ ਮੇਰਾ ਜੀਵਨ ਹੈ, ਔਰ ਇਹ ਮੇਰੇ ਫਾਦਰ ਸਾਹਿਬ ਹੈ ਜਿਨਕੀ ਬਦੌਲਤ ਮੈਂ ਇਸ ਦੁਨੀਆ ਮੈਂ ਹੂੰ, ਔਰ ਮੈਂ ਯਹਾਂ ਪੇ ਵੀ ਹੂੰ, ਕਿਉਂਕਿ ਕਲਾਕਾਰ ਵੀ ਇਨਕੀ ਵਜ੍ਹਾ ਸੇ ਹੂੰ, ਦੁਨੀਆ ਮੈਂ ਵੀ ਇਨ੍ਹੀਂ ਕੀ ਵਜ੍ਹਾ ਸੇ ਹੂੰ। ਇਨਕਾ ਨਾਮ ਹੈ ਸ਼੍ਰੀ ਦਰਸ਼ਨਪਾਲ ਗਾਂਧੀ, ਔਰ ਇਨ੍ਹੀਂ ਕਾ ਸਭ ਸ਼੍ਰੇਅ, ਮੇਰਾ ਸਾਰਾ ਸ਼੍ਰੇਅ ਇਨਕੋ ਜਾਤਾ ਹੈ। ਨਿਊਜ਼ ਡੈਸਕ ਤੋਂ ਡਾਕਟਰ ਰਮੇਸ਼ ਸੰਗਲ ਦੀ ਰਿਪੋਰਟ, ਲਿਵਿੰਗ ਪੰਜਾਬ ਨਿਊਜ਼, ਦੀਨਾਨਗਰ।